नेक्स्ट पॉइंट है पिछोकड़। पिछोकड़ तो बाद विच, नेक्स्ट पॉइंट लिखो हर खेतर विच भ्रिष्टाचार का बोलबाला। नेक्स्ट पॉइंट कि हर एक खेत्र है, चाहे वह विद्यक खेत्र है, चाहे वह राजनीतिक खेत्र है, मेडिकल खेत्र है, हर एक खेत्र दे विच भ्रिष्टाचार वह वधदा ही जा रहा है। इहदा बोलबाला दिनों दिन हुंदा जा रहा है। ठीक है, खेत्र जिहड़े ने आपां अलग अलग डिस्कस कर लवांगे। जस्ट इहदे विच आपां लिखना है कि हर एक खेत्र, ठीक है, कोई भी है, सरकारी खेत्र है, गैर सरकारी खेत्र है, हर एक खेत्र विच भ्रिष्टाचार का बोलबाला वधी जा रहा है। हर पासे इस दियां जड़ां जड़ियां ने वो फैली जा रही ने, ते लोकी भी दिनों दिन इसकी मार हेठ आ रहे हैं। ठीक है, उस तो बाद विच बोलबाला दे विच तुसी एक कोटेशन लिख लो। ठीक है, इत्थे कोई ही सच का पक्ष लैंदा है, इत्थे कोई ही सच का पक्ष लैंदा है, इत्थे तां झूठ का ही मुल पैंदा है, ठीक है। कोटेशंस जड़ियां ने, लाइंस ने, वो बहुत ही ज्यादा टफ नहीं है, राइट। जो तुसी लर्न करना चाहो तो लर्न हो सकदियां ने। जे गल करिए सच्चाई दी, ता कोई ना कोई भ्रिष्टाचारी गल दब लैंदा है। ठीक है, ये बोलबाला दे विच तुसी कोटेशन ऐड कर सकते हो, राइट। इनू लिख लो, फिर आप नेक्स्ट करते हाँ कि केड़े केड़े खेत्र ने इस तरह के खेत्र के पॉइंट्स नोट कर लियो, क्योंकि थोड़ी बुक विच नहीं ने। ठीक है, वह पॉइंट्स मैं अलग तो थोड़ा लिखवा दें। ठीक, वो सिर्फ तुसी दो दो तीन तीन लाइना देनिया ने। ओके, सो नेक्स्ट पॉइंट कर लो या ये अंडर ही सब हैडिंग्स कर लो। ठीक है, इनू अलग पॉइंट बना लो, राइट, तो अंडर सब पॉइंट्स बना लो। हुण किहड़ा किहड़ा खेत्र है जिथे भ्रिष्टाचार हो रहा है। ठीक है, पॉइंट्स मैं तुहानूं दसदी आ, डिस्कस तुसी मेरे नाल करोगे। पहला है विद्यक खेत्र विच। हुण दसो विद्यक खेत्र विच भ्रिष्टाचार है, है ते किवें है? एनीवन एजुकेशनल फील्ड विच भ्रिष्टाचार है, है पर है किदां, कि किस तरह नाल फैल रहा है विद्या खेत्र दे विच भ्रिष्टाचार? इहदे अंडर चार पॉइंट आते हैं, अगर किसी नूं होर कोई पॉइंट आता होगा तो मैं दस दियो। एनीवन, रमनीक, दी आरशप्रीत, बाकी भी बेटा पार्टिसिपेट कराया करो। ठीक है, ये पांच छे बच्चे ने जिहड़े रोज पार्टिसिपेट करते हैं। लवलीना अजकल पार्टिसिपेट नहीं कर रही है। ओके, दसो, सोचो विद्या खेत्र विच भ्रिष्टाचार किवें फैल रहा है। भ्रिष्टाचार का पहला मीनिंग अपने दिमाग विच लैके आओ कि गलत ढंग दे नाल पैसा कमाया जा रहा है, किदां? दिया, अजकल हर खेत्र विच बहुत भ्रिष्टाचार है, ते विद्या खेत्र विच भी ये वधदा जा रहा है। जेड़ा विद्यार्थी उस जमात या कक्षा विच पढ़ना नहीं लोकी भ्रिष्टाचार दे बल ते अपने बच्चियां नूं वड्डी वड्डियां स्कूलां विच दाखिल करवा दिंदे हन, जबकि ओना ओना कोल ओ
ਉਹਨਾਂ ਦੇ ਨੰਬਰ ਬਾਕੀਆਂ ਤੋਂ ਘੱਟ ਆਉਂਦੇ ਹਨ ਅਤੇ ਜਿਹੜਾ ਵਿਦਿਆਰਥੀ ਉਸਨੂੰ ਜਿਸ ਵਿਦਿਆਰਥੀ ਨੂੰ ਸੀਟ ਮਿਲ ਸਕਦੀ ਸੀ ਉਸਨੂੰ ਮਿਲ ਨਹੀਂ ਪਾਉਂਦੀ ਕਿਉਂਕਿ ਉਸ ਕੋਲ ਪੈਸੇ ਨਹੀਂ ਹੁੰਦੇ। ਠੀਕ ਹੈ, ਵੈਰੀ ਗੁੱਡ, ਓਕੇ। ਬਾਕੀ ਹੋਰ ਕੋਈ? ਠੀਕ ਹੈ, ਦੀਆ ਨੇ ਬੋਲਿਆ ਜਮਾਤ ਲਿਖਿਓ, ਦੀਆ ਕਕਸ਼ਾ ਨਾ ਲਿਖਿਓ, ਠੀਕ ਹੈ, ਕਕਸ਼ਾ ਹਿੰਦੀ ਦਾ ਵਰਡ ਹੈ। ਓਕੇ, ਰਾਈਟ। ਸੋ ਵਿਦਿਆ ਖੇਤਰ ਵਿੱਚ ਕਿੱਦਾਂ? ਯੈਸ ਇਵਾ। ਯੈਸ ਮੈਮ, ਜਦੋਂ ਜਦੋਂ ਪ੍ਰੀਖਿਆ ਵਿੱਚ ਕਈ ਵਾਰ ਬੱਚਿਆਂ ਦੇ ਵਧੀਆ ਨੰਬਰ ਨਹੀਂ ਆਉਂਦੇ ਤੇ ਕਈ ਵਾਰ ਬੱਚਿਆਂ ਨੂੰ ਵਧੀਆ ਵਧੀਆ ਸਕੂਲ ਕਾਲਜਾਂ ਵਿੱਚ ਦਾਖਲਾ ਨਹੀਂ ਮਿਲਦਾ ਤਾਂ ਉਹਨਾਂ ਦੇ ਮਾਤਾ ਪਿਤਾ ਪੈਸੇ ਦੇ ਦਮ ਤੇ ਪੈਸੇ ਦੇ ਦਮ ਤੇ ਉਹ ਟੀਚਰਾਂ ਅਧਿਆਪਕਾਂ ਜਾਂ ਸਕੂਲ ਦੇ ਪ੍ਰਿੰਸੀਪਲ ਨੂੰ ਪੈਸੇ ਦੇ ਕਰ ਆਪਣੇ ਬੱਚਿਆਂ ਦਾ ਦਾਖਲਾ ਕਰਵਾ ਦਿੰਦੇ ਹਨ। ਇਹ ਬਹੁਤ ਗਲਤ ਹੈ ਕਿਉਂਕਿ ਇਸਦਾ ਬੱਚਿਆਂ ਤੇ ਵੀ ਫਿਰ ਅੱਗੇ ਜਾ ਕੇ ਬਹੁਤ ਗਲਤ ਅਸਰ ਹੁੰਦਾ ਹੈ ਤੇ ਜਿਸ ਕਾਰਨ ਬੱਚੇ ਵੀ ਵਿਗੜ ਜਾਂਦੇ ਨੇ। ਵੈਰੀ ਗੁੱਡ, ਠੀਕ ਹੈ ਬੇਟਾ, ਪ੍ਰੀਖਿਆ ਨਹੀਂ ਪ੍ਰੀਖਿਆ। ਓਕੇ ਇਵਾ। ਯੈਸ ਮੈਮ, ਠੀਕ ਹੈ, ਵੈਰੀ ਗੁੱਡ ਦੀਆ ਐਂਡ ਇਵਾ। ਓਕੇ ਬੱਚੇ, ਦੇਖੋ ਕਿ ਵਿਦਿਆ ਖੇਤਰ ਵਿੱਚ ਜਿਸ ਤਰ੍ਹਾਂ ਦੀਆ ਨੇ ਕਿਹਾ ਸੀਗਾ ਕਿ ਮੰਨ ਲਓ ਕਿ ਕੋਈ ਮੈਡੀਕਲ ਨੋਨ ਮੈਡੀਕਲ ਲੈਣਾ ਚਾਹੁੰਦਾ ਹੈ, ਠੀਕ ਹੈ, ਕੋਈ ਵਧੀਆ ਸਕੂਲ ਦੇ ਵਿੱਚ ਦਾਖਲ ਹੋਣਾ ਚਾਹੁੰਦਾ ਹੈ, ਪਰ ਕਈ ਵਾਰ ਇਹ ਹੁੰਦਾ ਹੈ ਕਿ ਜਿਹਦੇ ਜ਼ਿਆਦਾ ਨੰਬਰ, ਕਿਉਂਕਿ ਅੱਗੇ ਅੱਗੇ ਜਿਹੜੀ ਐਜੂਕੇਸ਼ਨ ਚੱਲਦੀ ਹੈ ਨਾ, ਉਹ ਕਈ ਵਾਰੀ ਮੈਰਿਟ ਬੇਸ ਤੇ ਉਹਦੀ ਜਿਹੜੀ ਲਿਸਟ ਹੈ ਤਿਆਰ ਕੀਤੀ ਜਾਂਦੀ ਹੈ ਤੇ ਫਿਰ ਬੱਚੇ ਨੇ ਐਡਮਿਸ਼ਨ ਲੈਂਦੇ ਨੇ। ਫੋਰ ਐਗਜ਼ਾਮਪਲ, ਆਪਾਂ ਮੈਡੀਕਲ ਲੈਣਾ, ਨੋਨ ਮੈਡੀਕਲ ਲੈਣਾ, ਮੈਡੀਕਲ ਨੋਨ ਮੈਡੀਕਲ ਦੇ ਲਈ 10th ਵਿੱਚ ਹਾਈ ਪਰਸੈਂਟੇਜ ਹੋਣੀ ਚਾਹੀਦੀ ਹੈ, ਇੱਕ ਲਿਮਿਟ ਰੱਖੀ ਜਾਂਦੀ ਨਾ ਕਿ ਇੰਨੇ ਤੁਹਾਡੇ ਪਰਸੈਂਟੇਜ ਹੋਣੇ ਚਾਹੀਦੇ ਨੇ। ਸੁਪੋਜ਼ ਕਿਸੇ ਬੱਚੇ ਦੇ ਇੰਨੇ ਪਰਸੈਂਟ ਨਹੀਂ ਆਏ, ਮੰਨ ਲਓ ਕਿ ਲਿਮਿਟ ਹੈ 60%, ਆਪਾਂ ਮੰਨ ਕੇ ਚੱਲਦੇ ਹਾਂ, ਠੀਕ ਹੈ, 60% ਆਉਣੇ ਚਾਹੀਦੇ ਨੇ ਬੱਚੇ ਦੇ 10th ਵਿੱਚੋਂ ਦੀ ਤਾਂ ਕਿ ਉਹ ਨੋਨ ਮੈਡੀਕਲ ਔਰ ਮੈਡੀਕਲ ਲੈ ਸਕੇ। ਹੁਣ ਕਈ ਏਦਾਂ ਦਾ ਬੱਚਾ ਹੈ ਜਿਹੜਾ ਕਿ ਗਰੀਬ ਹੈ, ਉਹਦੇ 80% ਤੱਕ ਵੀ ਨੰਬਰ ਆਉਂਦੇ ਨੇ, ਪਰ ਇੱਕ ਬੱਚਾ ਏਦਾਂ ਦਾ ਹੈ ਜਿਹੜਾ ਸਿਰਫ ਅਮੀਰ ਹੈ ਤਾਂ ਉਹਦੇ ਉਹ ਤੋਂ ਘੱਟ ਨੰਬਰ ਆਏ ਨੇ, ਮੰਨ ਲਓ ਕਿ ਉਹਦੇ 55% ਆਏ ਨੇ, ਤੇ ਹੁਣ ਉਹਨੂੰ ਤਾਂ ਮਿਲ ਨਹੀਂ ਸਕਦੀ ਸੀਟ। ਪਰ ਕਈ ਵਾਰ ਏਦਾਂ ਹੁੰਦਾ ਹੈ, ਕਈ ਸਕੂਲ ਕਾਲਜਸ ਕੀ ਕਰਦੇ ਨੇ, ਪੈਸਾ ਲੈ ਕੇ ਉਹ ਜਿਹੜੀ ਸੀਟ ਨੇ ਉਹ ਦੇ ਦਿੰਦੇ ਨੇ। ਜਿਸ ਤਰ੍ਹਾਂ ਆਪਾਂ, ਤੁਹਾਨੂੰ ਯਾਦ ਹੋਵੇ, ਅਸੀਂ ਕਹਾਣੀ ਪੜ੍ਹੀ ਸੀ ਇੱਕ, ਠੀਕ ਹੈ, ਜੋਤੀ ਪ੍ਰਸਾਦ ਵਾਲੀ ਪੜ੍ਹੀ ਸੀ ਨਾ, ਠੀਕ ਹੈ, ਜਨਮ ਦਿਨ ਕਹਾਣੀ। ਉਹਦੇ ਵਿੱਚ ਕੀ ਹੁੰਦਾ ਆ, ਉਹਦੇ ਵਿੱਚ ਜਦੋਂ ਉਹ ਕੀ ਕਰਦਾ ਆ, ਆਪਣੇ ਮੁੰਡੇ ਨੂੰ ਜੋਤੀ ਪ੍ਰਸਾਦ ਨੇ ਸਟੇਜ ਤੇ ਲਿਆਉਣਾ ਹੁੰਦਾ ਆ, ਹੋਣਹਾਰ ਮੁੰਡਾ ਸੀ ਤੇ ਸੇਠ ਲਖਪਤ ਰਾਏ, ਆਈ ਥਿੰਕ, ਠੀਕ ਹੈ, ਸੇਠ ਲਖਪਤ ਰਾਏ ਨੇ ਪੈਸੇ ਦੇ ਜ਼ੋਰ ਤੇ ਆਪਣੇ ਮੁੰਡੇ ਨੂੰ ਸਟੇਜ ਤੇ ਚੜਾਤਾ ਤੇ ਜਿਹੜਾ ਜੋਤੀ ਸੀ ਉਹ ਭਾਸ਼ਣ ਨਹੀਂ ਦੇ ਸਕਿਆ ਸੀਗਾ, ਮੰਤਰੀ ਦਾ ਸਨਮਾਨ ਨਹੀਂ ਸੀ ਕਰ ਸਕਿਆ, ਠੀਕ ਹੈ। ਸੋ ਇਸ ਤਰ੍ਹਾਂ ਵਿਦਿਅਕ ਖੇਤਰ ਦੇ ਵਿੱਚ ਵੀ ਕਾਫੀ ਜ਼ਿਆਦਾ ਭ੍ਰਿਸ਼ਟਾਚਾਰ ਫੈਲਿਆ ਹੋਇਆ ਹੈ। ਫਿਰ ਜਿਹੜਾ ਇਵਾ ਨੇ ਪੁਆਇੰਟ ਦੱਸਿਆ ਸੀਗਾ ਕਿ ਕਈ ਵਾਰੀ ਪ੍ਰੀਖਿਆਵਾਂ, ਠੀਕ ਹੈ, ਪ੍ਰੀਖਿਆਵਾਂ ਦੇ ਦਿਨਾਂ ਵਿੱਚ ਕਈ ਵਾਰੀ ਵਿਦਿਆਰਥੀ ਜਿਹੜੇ ਨੇ ਘੱਟ ਨੰਬਰ ਲੈਂਦੇ ਨੇ, ਠੀਕ ਹੈ, ਤੇ ਉਹ ਇੰਨੇ ਜ਼ਿਆਦਾ ਕਹਿ ਲਓ ਕਿ ਕੈਪੇਬਲ ਨਹੀਂ ਹੁੰਦੇ, ਇੰਨੇ ਜ਼ਿਆਦਾ ਯੋਗ ਨਹੀਂ ਹੁੰਦੇ, ਫਿਰ ਵੀ ਉਹਨਾਂ ਨੂੰ ਬਹੁਤ ਵਧੀਆ ਸਕੂਲਾਂ ਤੇ ਕਾਲਜਾਂ ਵਿੱਚ ਐਡਮਿਸ਼ਨ ਮਿਲ ਜਾਂਦੀ ਹੈ ਜਾਂ ਦਾਖਲਾ ਮਿਲ ਜਾਂਦਾ ਹੈ। ਕਿਉਂ? ਸਿਰਫ ਇੱਕ ਪੈਸੇ ਦੇ ਦਮ ਤੇ, ਠੀਕ ਹੈ, ਤੇ ਪਰ ਇਹਨਾਂ ਦੇ ਨਾਲ ਕੀ ਹੁੰਦਾ ਹੈ, ਬੱਚੇ ਨੂੰ ਐਡਮਿਸ਼ਨ ਤਾਂ ਮਿਲ ਜਾਂਦੀ ਪਰ ਬੱਚਾ ਤੇ ਪੜ੍ਹ ਨਹੀਂ ਨਾ ਪਾਇਆ, ਬੱਚੇ ਦਾ ਦਿਮਾਗ ਤਾਂ ਉਹੀ ਹੈ ਨਾ, ਪੈਸੇ ਨੇ ਥੋੜੇ ਨਾ ਉਹਦਾ ਦਿਮਾਗ ਤੇਜ਼ ਕਰ ਦੇਣਾ, ਠੀਕ ਹੈ। ਫਿਰ ਬਾਅਦ ਵਿੱਚ ਤੁਸੀਂ ਕਹਿਣਾ ਹੈ ਕਿ ਇਹਦੇ ਨਾਲ ਬੱਚੇ ਦਾ ਜਿਹੜਾ ਭਵਿੱਖ ਹੈ ਉਹ ਖਰਾਬ ਹੁੰਦਾ ਹੈ, ਠੀਕ ਹੈ, ਦੋਨਾਂ ਦਾ ਹੀ, ਜਿਹਨੂੰ ਜੇ ਤੋਂ ਸੀਟ ਲੈ ਲਈ ਗਈ ਤਾਂ ਜਿਹਨੂੰ ਦਿੱਤੀ ਗਈ, ਦੋਨਾਂ ਦਾ ਭਵਿੱਖ ਖਰਾਬ। ਕਲੀਅਰ ਹੈ? ਸੋ ਵਿਦਿਆ ਖੇਤਰ ਦੇ ਵਿੱਚ ਫਿਰ ਲਿਖੋ ਬੇਟਾ, ਮੈਡੀਕਲ ਖੇਤਰ ਵਿੱਚ। ਹੁਣ ਮੈਡੀਕਲ ਖੇਤਰ ਦੇ ਵਿੱਚ ਕਿਸ ਤਰ੍ਹਾਂ ਭ੍ਰਿਸ਼ਟਾਚਾਰ ਫੈਲ ਰਿਹਾ ਹੈ, ਡਾਕਟਰੀ ਲਾਈਨ ਵਿੱਚ ਭ੍ਰਿਸ਼ਟਾਚਾਰ ਕਿੱਦਾਂ ਫੈਲ ਰਿਹਾ ਹੈ। ਹਰ ਇੱਕ ਜਿਹੜਾ ਵੱਡਾ ਵੱਡਾ ਸੈਕਟਰ ਹੈ ਨਾ, ਮੈਡੀਕਲ ਖੇਤਰ ਹੈ, ਸਰਕਾਰੀ ਖੇਤਰ ਹੈ, ਰਾਜਨੀਤਿਕ ਖੇਤਰ ਹੈ, ਇਹਦੇ ਵਿੱਚ ਭ੍ਰਿਸ਼ਟਾਚਾਰ ਜਿਹੜਾ ਹੈ ਉਹ ਬਹੁਤ ਵੱਡੇ ਲੈਵਲ ਤੇ ਤੁਹਾਨੂੰ ਦੇਖਣ ਨੂੰ ਮਿਲਦਾ ਹੈ। ਬਾਕੀ ਜਿਹੜੇ ਛੋਟੇ ਛੋਟੇ ਆਮ ਹੈ, ਡੇਲੀ ਦੇ ਹਨ, ਉਹ ਤਾਂ ਗਿਣਤੀ ਵਿੱਚ ਹੀ ਨਹੀਂ ਆਉਂਦੇ, ਉਹ ਤਾਂ ਬਹੁਤ ਜ਼ਿਆਦਾ ਨੇ, ਉਹਦੇ ਵਿੱਚ ਤਾਂ ਹਰ ਰੋਜ਼ ਕੋਈ ਨਾ ਕੋਈ ਭ੍ਰਿਸ਼ਟਾਚਾਰ, ਕੋਈ ਨਾ ਕੋਈ ਭ੍ਰਿਸ਼ਟਾਚਾਰੀ ਤੁਹਾਨੂੰ ਹਮੇਸ਼ਾ ਮਿਲ ਜਾਂਦਾ, ਠੀਕ ਹੈ। ਸੋ ਮੈਡੀਕਲ ਖੇਤਰ ਵਿੱਚ ਕਿੱਦਾਂ ਮਿਲਦਾ ਆ, ਐਨੀ ਵਨ ਪੁਆਇੰਟ ਦੱਸੋ ਮੈਨੂੰ, ਬਾਅਦ ਵਿੱਚ ਇਲੈਬੋਰੇਟ ਕਰਦੇ ਹਾਂ ਆਪਾਂ ਇਹਨੂੰ। ਆ ਜਿਹੜੇ ਜਿਹੜੇ ਬੱਚੇ ਮੈਂ ਤੁਹਾਨੂੰ ਪੁਆਇੰਟਸ ਬੋਲਦੀ ਰਹਿੰਦੀ ਨਾ, ਤੁਸੀਂ ਨਾ ਫਟਾਫਟ ਉਹਦੇ ਹਿੰਟ ਲਿਖ ਲਿਆ ਕਰੋ ਤਾਂ ਕਿ ਤੁਹਾਨੂੰ ਇਲੈਬੋਰੇਟ ਕਰਨ ਵਿੱਚ ਈਜ਼ੀ ਰਹੇ, ਠੀਕ ਹੈ। ਮੈਡੀਕਲ ਖੇਤਰ ਵਿੱਚ ਕਿੱਦਾਂ, ਦੇਖੋ ਮੈਡੀਕਲ ਖੇਤਰ ਵਿੱਚ, ਓਕੇ ਲਵਲੀਨਾ,
कई डॉक्टर इन्ने काबिल नहीं हुंदे पर उन्हां नूं पैसियां दे दम ते ही बहुत वधिया वधिया नौकरियां मिल जांदियां हन। ठीक है, गुड, ओके। रमनीक? यस मैम, किसी भी खेतर दी तह तक पहुंच जाओ, हर पासे बस पैसियां दी ही जुबान है, सब एक ही जुबान समझते हैं। हस्पतालों में मरीज का इलाज उस समय तक शुरू नहीं किया जाता जब तक वो रुपए जमा ना करवा दे। आपातकाल विच भी कई बार मरीज मौत के कंडे होता है, उसनु बचाने की खातर डॉक्टर रुपए लेने तो बिना केस नु हाथ नहीं पाते। ठीक है, ओके, गुड। दिया? कई बार डॉक्टर धोखे नाल मरीजां तो ज्यादा पैसे ले लेंदे हन जिन्ने ते ज्यादा टेस्ट करवा लेंदे हन जिस कारण मरीजां नूं नुकसान हुंदा है। ठीक है, ओके, गुड। सी बच्चे, जरूरी नहीं है कि हर एक डॉक्टर बड़ी डेडिकेशन दे नाल काम करदा है। कई बारी अजकल कहंदे ने ना कि जिस तरह डॉक्टरी है, ठीक है, या मेडिकल खेत्र विच ओथे भी गरीबां नूं लुटिया जांदा। कई बार इदां हुंदा है कि कई जिहड़े जिस तरह हॉस्पिटल्स ने, हस्पताल ने, ओहदे विच ज्यादा पैसे ले जांदे ने। फॉर एग्जाम्पल आपां रिसिप्ट कटवाउण जांदे आ, ठीक है, ओथे की हुंदा है रिसिप्ट बड़ी महंगी हुंदी है, ठीक है, ओथे भ्रिष्टाचार चलदा है। हुण कई बारी उह की करदे ने कि जिहड़ा उहनां कोल एक्चुअल रिकॉर्ड हुंदा है ना, जिहड़ा उहनां ने सरकार नूं दिखाउणा हुंदा है, इन्हें तो थोड़ा हर एक पता होगा कि हर एक जो भी आप जाने हाँ तो उत्थे एक रिसिप्ट दिखाई जाती है या उन्होंने एक वड्डा सारा रजिस्टर लगाया हुंदा है जिहदे विच ओह सारा लिखते हैं बायोडाटा मरीज का कि इहदा नाम की है, एड्रैस वगैरह ये वो, ठीक है, दन बाद विच ओह फीस लिखते हैं। पर कई बार चैकिंग करन लई आते हैं, ठीक है, चैकिंग करन लई आते ही आते हैं। ओहदे विच मान लो कि उन्होंने फीस लिखी है 100 रुपया, ठीक है, कि अपॉइंटमेंट फीस है 100 रुपया। उन्होंने की किया होंदा है मरीज तो मान लो उन्होंने 300 रुपया ले लिया, ठीक है, रजिस्टर से उन्होंने चाड़िया 100 रुपया ही है, पर 200 रुपया उन्होंने अपनी जेब विच गया, भ्रिष्टाचार वध्या, ठीक है। इस तरह भ्रिष्टाचार का एक रीजन वधन का यह भी है मेडिकल खेत्र विच। दूसरा रीजन है कि कई बार तुम देखा होगा कि जिस तरह सरकारी हस्पताल होंगे ने ए कई बार इदा के जोड़े कर्मचारी काम करते हैं या कई बार डॉक्टर इदा के काम करते हैं जोड़े की करते हैं हम सरकार कोई स्पैसीमैन हों ना जी जिस तरह बुक के स्पैसीमैन कॉपी नॉट फॉर सेल ऐसे तरह ही उन्होंने मेडिसन दिखाई जाती ने फॉर टैसट, ठीक है। वह की करते हैं कई बार जड़िया दवाइया ने उन्होंने उतों क्ढ लेंगे ने तो उन्होंने की किया हों कई इदा के होंगे ने जोड़े सपोज लगे होंगे ने हैल्परस डॉक्टर के नाल इन्हों ने कई बार की किया हों अपने घर ना क्लीनिक पाई हों, ठीक है, तो वह की करते हैं सारिया दवाइया उतों की क्ढ क्ढ के अपने घर में ले जाते हैं तो उन्होंने महंगे रेट से फिर जोड़े भी आस पास के लोग ने नैचुरली उन्होंने हर एक होंगे है कि घर के कोल कोई डिस्पेंसरी है, छोटी मोटी क्लीनिक है, तो असी उ जाके दवाई ले लीए, है ना। कई इदा के लोग होंगे ने तो फिर वह महंगे भा दवाइया देंगे ने तो वो भी की है भ्रिष्टाचार बढ़ता है। या एक लवलीना ने गल की सी कि कई बार इस तरह होंगे है कि मेडिकल खेत्र में मान लो तुम एम बी बी एस करनी है, एम बी बी एस के भी पहल जिदा आप विद्या खेत्र में गल की भी कई बार कई इदा के होंगे ने जिन्होंने नॉलेज इन्नी होंगी नहीं हैगी, ठीक है, पर फिर भी वह डॉक्टरी फील्ड में आ जाते हैं तो जोड़ा कैपेबल इंसान है, योग परसन है, वह पिछे ही रह जाता है, ठीक है। सो मेडिकल खेत्र के भी बहुत थावां ते घोटाला जोड़ा है वह चलता है, खास करके जड़िया दवाइया दे, ठीक है, दवाइया का घोटाला चलता है। दैन है राजनीतिक खेत्र, राजनीतिक खेत्र बहुत ज्यादा है, राजनीतिक खेत्र भ्रिष्टाचार, ठीक है। हुण राजनीतिक खेत्र विच भ्रिष्टाचार देखो क्योंकि इलेक्शंस दे डेज चल रहे ने अजकल ते हुंदा है कि हर एक परसन जिहड़ा है वह कोई योग परसन है उन्हू अपनी पार्टी विच शामिल कर लेना, ठीक है। शामिल किदा करदे ने उन्हू वड्डी सारी रकम देंदे ने, बहुत सारे पैसे देंदे ने कि तू दूसरी पार्टी छड्ड के तू साडी पार्टी विच आ जा। उहदा मतलब की हुंदा है कि क्योंकि वह परसन बहुत ज्यादा योग है उन्हू लोग पसंद करदे ने, लोग उन्हू अपना नेता चुनना चाहते ने, इसलिए वह दूसरी पार्टी में शामिल हो जाता ताकि वोटा जड़िया ने एक पार्टी तो हट के दूसरी पार्टी आ जाए, ठीक है। सो इस तरह राजनीतिक खेत्र भी बहुत सारा भ्रिष्टाचार चलता है। होर राजनीतिक खेत्र की हुंदा है कि कई बार किसी ने मंत्री बनना हुंदा है, हुंदा ही है, हर किसी को कुर्सी का लालच हर किसी को हुंदा है, ठीक है।
ਤੇ ਕਈ ਵਾਰੀ ਮੰਤਰੀ ਬਣਨਾ ਹੁੰਦਾ ਕਿਸੇ ਨੇ ਉਹ ਕੀ ਕਰਦੇ ਨੇ ਪੈਸੇ ਦੇ ਦਿੰਦੇ ਨੇ ਠੀਕ ਹੈ ਕਈ ਵਾਰੀ ਇੱਦਾਂ ਵੀ ਦੇਖਿਆ ਹੋਏਗਾ ਤੁਸੀਂ ਸੁਣਿਆ ਵੀ ਹੋਏਗਾ ਨਿਊਜ਼ ਦੇ ਵਿੱਚ ਕਈ ਇੱਦਾਂ ਦੇ ਨੇਤਾ ਨੇ ਜਿਨ੍ਹਾਂ ਨੂੰ ਕੁਛ ਨਹੀਂ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਆਉਂਦਾ ਜਾਂਦਾ ਕੁਛ ਨਹੀਂ ਹੋਗਾ ਉਹਨਾਂ ਨੂੰ ਨਹੀਂ ਪਤਾ ਕਿ ਆਪਾਂ ਕਿੱਦਾਂ ਕਾਨੂੰਨ ਪਾਸ ਕਰਨੇ ਨੇ ਈਵਨ ਕਿਉਂਕਿ ਬਿਊਰੋਕਰੇਟਸ ਹੁੰਦੇ ਨੇ ਠੀਕ ਹੈ ਉਹਨਾਂ ਦੇ ਨਾਲ ਹੀ ਸਾਰੀ ਗੱਲ ਚੱਲਦੀ ਹੈ ਉਹੀ ਇੱਕ ਕਾਨੂੰਨ ਬਣਾਉਂਦੇ ਨੇ ਫਿਰ ਉਹ ਪਾਸ ਕੀਤਾ ਜਾਂਦਾ ਹੈ ਠੀਕ ਹੈ ਸੋ ਕਈ ਇੱਦਾਂ ਦੇ ਹੁੰਦੇ ਨੇ ਭ੍ਰਿਸ਼ਟ ਨੇਤਾ ਕਈਆਂ ਨੇ ਇੰਨੇ ਸਾਰੇ ਅਪਰਾਧ ਕੀਤੇ ਹੁੰਦੇ ਨੇ ਉਹਨਾਂ ਦੀ ਅਗਰ ਤੁਸੀਂ ਹਿਸਟਰੀ ਫੋਲਣ ਤੇ ਆਓ ਬਹੁਤ ਸਾਰੇ ਉਹਨਾਂ ਨੇ ਅਪਰਾਧ ਕੀਤੇ ਹੁੰਦੇ ਨੇ ਪਰ ਫਿਰ ਵੀ ਉਹਨਾਂ ਨੂੰ ਇੱਕ ਨੇਤਾ ਦੀ ਪੋਸਟ ਜਿਹੜੀ ਹੈ ਉਹ ਮਿਲ ਜਾਂਦੀ ਹੈ ਠੀਕ ਹੈ ਅੱਜ ਕੱਲ੍ਹ ਨਿਊਜ਼ ਦੇ ਵਿੱਚ ਕਾਫੀ ਜ਼ਿਆਦਾ ਚੱਲ ਰਿਹਾ ਹੈ ਅਗਰ ਤੁਸੀਂ ਸੁਣੋਗੇ ਨਾ ਤੇ ਤੁਹਾਨੂੰ ਇਹ ਵਾਲਾ ਪੁਆਇੰਟ ਤਾਂ ਚੰਗੀ ਤਰ੍ਹਾਂ ਨਾਲ ਕਲੀਅਰ ਹੋ ਜਾਏਗਾ ਰਾਜਨੀਤਿਕ ਖੇਤਰ ਦੇ ਵਿੱਚ ਕਿੱਦਾਂ ਭ੍ਰਿਸ਼ਟਾਚਾਰ ਚੱਲ ਰਿਹਾ ਹੈ ਤੇ ਇਹ ਲਗਾਤਾਰ ਵੱਧ ਰਿਹਾ ਹੈ ਸਗੋਂ ਨੇਤਾ ਜਿਹੜੇ ਖੁਦ ਨੇ ਉਹ ਖੁਦ ਭ੍ਰਿਸ਼ਟਾਚਾਰ ਜਿਹੜੇ ਨੇ ਉਹ ਫੈਲਾ ਰਹੇ ਨੇ ਉਹਨਾਂ ਨੇ ਆਮ ਜਨਤਾ ਨੂੰ ਤਾਂ ਕੀ ਸਮਝਾਉਣਾ ਠੀਕ ਹੈ ਬਸ ਕੀ ਹੈ ਸਿਰਫ ਇੱਕ ਪੈਸੇ ਦੀ ਖੇਡ ਹੈ ਕੁਰਸੀ ਦੀ ਖੇਡ ਹੈ ਕੁਰਸੀ ਜਿਹੜੇ ਹੱਥ ਆਈ ਉਹ ਆਪਣੇ ਆਪ ਨੂੰ ਰਾਜਾ ਸਮਝਣ ਲੱਗ ਪੈਂਦਾ ਠੀਕ ਹੈ ਤੇ ਏਦਾਂ ਹੀ ਭ੍ਰਿਸ਼ਟਾਚਾਰ ਜਿਹੜਾ ਹੈ ਉਹ ਦਿਨੋ ਦਿਨ ਵੱਧਦਾ ਜਾ ਰਿਹਾ ਹੈ ਘਟਣ ਦਾ ਤੇ ਬਿਲਕੁਲ ਵੀ ਨਾਮ ਹੀ ਨਹੀਂ ਲੈ ਰਿਹਾ ਠੀਕ ਹੈ ਕਲੀਅਰ ਹੈ ਰਾਜਨੀਤਿਕ ਖੇਤਰ ਦੈਨ ਸਰਕਾਰੀ ਕੰਮਾਂ ਵਿੱਚ ਭ੍ਰਿਸ਼ਟਾਚਾਰ ਠੀਕ ਹੈ ਹੁਣ ਕਈ ਇਸ ਤਰ੍ਹਾਂ ਦੇ ਸਰਕਾਰੀ ਕੰਮ ਹੁੰਦੇ ਨੇ ਜਿਹਦੇ ਵਿੱਚ ਭ੍ਰਿਸ਼ਟਾਚਾਰ ਬਹੁਤ ਜ਼ਿਆਦਾ ਫੈਲ ਰਿਹਾ ਹੁੰਦਾ ਹੈ ਹੁਣ ਉਹ ਕਿਹੜੇ ਕਿਹੜੇ ਕੰਮ ਹੋ ਸਕਦੇ ਨੇ ਕਿਹੜੇ ਕਿਹੜੇ ਕੰਮ ਹੋ ਸਕਦੇ ਨੇ ਦੀਆ ਮੈਮ ਪ੍ਰੋਪਰਟੀ ਨਾਲ ਸੰਬੰਧਿਤ ਓਕੇ ਕਿਸ ਤਰ੍ਹਾਂ ਐਕਸਪਲੇਨ ਕਰੋਗੇ ਲੋਕ ਸਰਕਾਰੀ ਅਫਸਰਾਂ ਨੂੰ ਲੋੜ ਤੋਂ ਜ਼ਿਆਦਾ ਪੈਸੇ ਦੇ ਕੇ ਆਪਣਾ ਕੰਮ ਕਰਵਾ ਲੈਂਦੇ ਹਨ ਜਦਕਿ ਉਹ ਜਾਇਜ਼ ਵੀ ਨਹੀਂ ਹੁੰਦਾ ਠੀਕ ਹੈ ਓਕੇ ਗੁੱਡ ਓਕੇ ਸਰਕਾਰੀ ਕੰਮਾਂ ਦੇ ਵਿੱਚ ਕਿਸ ਤਰ੍ਹਾਂ ਨਾਲ ਜਿਹੜਾ ਭ੍ਰਿਸ਼ਟਾਚਾਰ ਹੈ ਉਹ ਫੈਲਦਾ ਹੈ ਕਈ ਵਾਰੀ ਆਪਾਂ ਕੋਈ ਸਰਕਾਰੀ ਕੰਮ ਕਰਵਾਉਣਾ ਹੁੰਦਾ ਸਰਕਾਰੀ ਕੰਮ ਮਤਲਬ ਕਿ ਕਈ ਵਾਰੀ ਮੰਨ ਲਓ ਆਪਾਂ ਹੁਣ 16 ਈਅਰਸ ਦੇ ਹੁੰਦੇ ਹਾਂ ਜਦੋਂ ਤੇ ਸਾਡਾ ਨਾ ਲਰਨਿੰਗ ਲਾਇਸੈਂਸ ਬਣਦਾ ਆ ਠੀਕ ਹੈ ਤੇ ਫਿਰ ਜਦੋਂ ਆਪਾਂ 18 ਈਅਰਸ ਦੇ ਹੁੰਦੇ ਹਾਂ ਤੇ ਫਿਰ ਸਾਡਾ ਸਹੀ ਜਿਹੜਾ ਮਾਇਨੇ ਵਿੱਚ ਉਹ ਲਾਇਸੈਂਸ ਬਣਦਾ ਆ ਠੀਕ ਹੈ ਹੁਣ ਕਈ ਵਾਰੀ ਇੱਦਾਂ ਹੁੰਦਾ ਹੈ ਕਿ ਬੱਚੇ ਦੀ ਉਮਰ ਘੱਟ ਹੁੰਦੀ ਹੈ ਉਹਨਾਂ ਨੇ ਕੀ ਕੀਤਾ ਹੁੰਦਾ 16 ਸਾਲ ਲਿਖਵਾ ਲੈਂਦੇ ਨੇ ਲਰਨਿੰਗ ਲਾਇਸੈਂਸ ਉਹਨਾਂ ਦਾ ਬਣ ਜਾਂਦਾ ਠੀਕ ਹੈ ਜਾਂ ਕਈ ਵਾਰੀ ਕਿਸੇ ਵਿਅਕਤੀ ਨੂੰ ਇੰਨਾ ਟਾਈਮ ਨਹੀਂ ਮਿਲਦਾ ਪਹਿਲਾਂ ਵੀ ਤੁਹਾਡੇ ਨਾਲ ਡਿਸਕਸ ਕੀਤਾ ਹੋਇਆ ਹੈ ਇੰਨਾ ਟਾਈਮ ਨਹੀਂ ਹੁੰਦਾ ਹੈਗਾ ਕਿ ਉਹ ਲੰਬੀਆਂ ਲੰਬੀਆਂ ਲਾਈਨਾਂ ਵਿੱਚ ਖੜੇ ਹੋ ਸਕਣ ਕਿਉਂਕਿ ਸਰਕਾਰੀ ਕੰਮ ਤਾਂ ਬੇਟਾ ਦੇਖੋ ਲੰਬੀਆਂ ਲੰਬੀਆਂ ਲਾਈਨਾਂ ਵਿੱਚ ਖੜੇ ਹੋ ਕੇ ਹੀ ਹੋ ਸਕਦਾ ਹੈ ਠੀਕ ਹੈ ਓਦਾਂ ਨਹੀਂ ਹੁੰਦਾ ਸੋ ਕਈ ਇੰਨੇ ਜ਼ਿਆਦਾ ਬਿਜ਼ੀ ਹੁੰਦੇ ਨੇ ਆਪਣੀ ਲਾਈਫ ਵਿੱਚ ਉਹ ਲੰਬੀਆਂ ਲੰਬੀਆਂ ਲਾਈਨਾਂ ਵਿੱਚ ਨਹੀਂ ਖੜੇ ਹੋ ਸਕਦੇ ਤਾਂ ਉਹਨਾਂ ਨੇ ਇੱਕ ਏਜੰਟ ਰੱਖਿਆ ਹੁੰਦਾ ਹੈ ਉੱਥੇ ਏਜੰਟ ਵੀ ਬੈਠੇ ਹੁੰਦੇ ਨੇ ਬਹੁਤ ਸਾਰੇ ਬੈਠੇ ਹੁੰਦੇ ਨੇ ਤੁਸੀਂ ਉਹਨਾਂ ਨੂੰ ਪੈਸੇ ਦਿਓ ਤੁਹਾਡਾ ਕੰਮ ਜਿਹੜਾ 5 ਘੰਟੇ ਵਿੱਚ ਹੋਣ ਵਾਲਾ ਸੀ ਉਹ 5 ਮਿੰਟ 'ਚ ਹੋ ਜਾਂਦਾ ਠੀਕ ਹੈ ਜਾਂ ਕੋਈ ਆਪਣੇ ਸਰਕਾਰੀ ਕੋਈ ਤੁਸੀਂ ਦਸਤਾਵੇਜ਼ ਡਾਕੂਮੈਂਟ ਠੀਕ ਹੈ ਡਾਕੂਮੈਂਟ ਨੂੰ ਤੁਸੀਂ ਦਸਤਾਵੇਜ਼ ਲਿਖ ਸਕਦੇ ਹੋ ਕੋਈ ਮੰਨ ਲਓ ਜਿਸ ਤਰ੍ਹਾਂ ਹੁਣ ਦੀਆ ਨੇ ਗੱਲ ਕੀਤੀ ਪ੍ਰੋਪਰਟੀ ਦੇ ਨਾਲ ਸੰਬੰਧਿਤ ਹਨਾ ਪ੍ਰੋਪਰਟੀ ਦੇ ਨਾਲ ਸੰਬੰਧਿਤ ਤੁਸੀਂ ਕੋਈ ਦਸਤਾਵੇਜ਼ ਲੈਣੇ ਨੇ ਫੋਰ ਐਗਜ਼ਾਮਪਲ ਘਰ ਦੀ ਰਜਿਸਟਰੀ ਕਰਵਾਉਣੀ ਹੈ ਠੀਕ ਹੈ ਰਜਿਸਟਰੀ ਓਕੇ ਸੋ ਹੁਣ ਦੇਖੋ ਘਰ ਦੀ ਰਜਿਸਟਰੀ ਕਰਵਾਉਣ ਦੇ ਲਈ ਕਿੰਨਾ ਘੁੰਮਣਾ ਪੈਂਦਾ ਆ ਠੀਕ ਹੈ ਉਹਦੇ ਲਈ ਕੀ ਹੁੰਦਾ ਆ ਤੁਹਾਨੂੰ ਰਜਿਸਟਰੀ ਕਰਵਾਉਣੀ ਪੈਂਦੀ ਹੈ ਤੇ ਕਿਉਂਕਿ ਤੁਹਾਨੂੰ ਘਰ ਜਿਹੜਾ ਹੈ ਉਹ ਆਪਣੇ ਨਾਮ ਤੇ ਕਰਵਾਉਣਾ ਪੈਂਦਾ ਹੈ ਜਾਂ ਕੋਈ ਦੂਸਰੇ ਪਰਸਨ ਦੇ ਨਾਮ ਤੇ ਕਰਵਾਉਣਾ ਪੈਂਦਾ ਹੈ ਤੇ ਉਹ ਕੰਮ ਇੱਕ ਦਿਨ 'ਚ ਨਹੀਂ ਹੋ ਸਕਦਾ ਪਹਿਲਾਂ ਤਾਂ ਤੁਹਾਨੂੰ ਪ੍ਰੋਪਰਲੀ ਉਹ ਜਿਹੜੇ ਡਾਕੂਮੈਂਟਸ ਨੇ ਉਹ ਰੈਡੀ ਕਰਨੇ ਪੈਂਦੇ ਨੇ ਫਿਰ ਕਈ ਵਾਰ ਇੱਦਾਂ ਦਾ ਕੋਈ ਤੁਹਾਨੂੰ ਏਜੰਟ ਮਿਲ ਜਾਂਦਾ ਉਹ ਕਹਿੰਦਾ ਹੈ ਕਿ ਕੋਈ ਗੱਲ ਨਹੀਂ ਤੁਸੀਂ ਰਹਿਣ ਦਿਓ ਸਾਰੇ ਜਿੰਨੇ ਵੀ ਦਸਤਾਵੇਜ਼ ਨੇ ਜਿੰਨੇ ਵੀ ਡਾਕੂਮੈਂਟਸ ਨੇ ਉਹ ਮੈਂ ਖੁਦ ਰੈਡੀ ਕਰ ਲਵਾਂਗਾ ਠੀਕ ਹੈ ਤੇ ਤੁਸੀਂ ਉਹਨੂੰ ਕੀ ਕਰਦੇ ਹੋ ਪੈਸੇ ਦੇ ਦਿੰਦੇ ਹੋ ਠੀਕ ਹੈ ਕੋਈ ਮੰਨ ਲਓ ਕਿ ਕੋਈ ਝਗੜਾ ਵਗੈਰਾ ਚੱਲ ਰਿਹਾ ਹੈ ਜ਼ਮੀਨ ਜਾਇਦਾਦ ਦਾ ਝਗੜਾ ਚੱਲਦਾ ਹੈ ਹੁਣ ਆਪਾਂ ਇੰਨੇ ਜ਼ਿਆਦਾ ਬਿਜ਼ੀ ਹੁੰਦੇ ਹਾਂ ਸਾਡੇ ਕੋਲ ਟਾਈਮ ਨਹੀਂ ਹੁੰਦਾ ਹਰ ਇੱਕ ਵਾਰੀ ਆਪਾਂ ਕਹਿੰਦੇ ਹੁੰਦੇ ਤਰੀਕ ਪੈਂਦੀ ਹੁੰਦੀ ਹੈ ਠੀਕ ਹੈ ਕੋਰਟ ਕਚਹਿਰੀਆਂ ਦੇ ਵਿੱਚ ਜਦੋਂ ਜਾਣਾ ਹੁੰਦਾ ਕੇਸ ਦੀ ਸੁਣਵਾਈ ਲਈ ਜਾਣਾ ਹੁੰਦਾ ਹੈ ਤਰੀਕਾਂ ਪੈਂਦੀਆਂ ਨੇ ਤੁਹਾਨੂੰ ਹਰ ਇੱਕ ਡੇਟ ਤੇ ਜਦੋਂ ਜਦੋਂ ਜੱਜ ਨੇ ਬੁਲਾਇਆ ਉਦੋਂ ਤੁਹਾਨੂੰ ਜਾਣਾ ਪੈਂਦਾ ਹੈ ਫਿਰ ਕਈ ਵਾਰੀ ਆਪਾਂ ਇੰਨੇ ਬਿਜ਼ੀ ਹੁੰਦੇ ਹਾਂ ਕਿ ਸਾਨੂੰ ਉਹ ਵੀ ਨਹੀਂ ਜਾਣ ਦਾ ਮੌਕਾ ਮਿਲਦਾ ਫਿਰ ਆਪਾਂ ਵਕੀਲ ਨੂੰ ਕੀ ਕਹਿੰਦੇ ਹਾਂ ਪੈਸੇ ਲੈ ਲਾ ਸਾਡੇ ਕੋਲੋਂ
ਭਾਵੇਂ 1,000-2,000 ਵਾਧੂ ਲੈ ਲਾ ਪਰ ਤੂੰ ਖੁਦ ਹੀ ਦੇਖੀ ਜਾਵੀਂ ਠੀਕ ਹੈ ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਹੋਣਾ ਚਾਹੀਦਾ ਸੋ ਇਸ ਤਰ੍ਹਾਂ ਦੇ ਕਾਫੀ ਸਾਰੇ ਕੰਮ ਨੇ ਸਰਕਾਰੀ ਕੰਮ ਤੇ ਜਿਹਦੇ ਵਿੱਚ ਤੁਹਾਨੂੰ ਹਰ ਇੱਕ ਚੀਜ਼ ਦੇ ਲਈ ਠੀਕ ਹੈ ਕੋਈ ਨਾ ਕੋਈ ਤੁਹਾਨੂੰ ਏਜੰਟ ਤੁਹਾਨੂੰ ਮਿਲ ਜਾਂਦਾ ਹੈ ਤੇ ਆਪਾਂ ਕੀ ਕਰਦੇ ਹਾਂ ਫਿਰ ਉਹਨੂੰ ਪੈਸੇ ਦੇ ਕੇ ਆਪਣਾ ਕੰਮ ਕਰਵਾ ਲੈਂਦੇ ਹਾਂ ਇਸ ਲਈ ਜ਼ਿਆਦਾਤਰ ਸਰਕਾਰੀ ਕੰਮਾਂ ਦੇ ਵਿੱਚ ਭ੍ਰਿਸ਼ਟਾਚਾਰ ਜਿਹੜਾ ਫੈਲਿਆ ਹੋਇਆ ਹੈ ਜਿਹੜੇ ਗੈਰ ਸਰਕਾਰੀ ਆ ਨਾ ਜਿਹੜੀਆਂ ਕੋਈ ਮੰਨ ਲਓ ਕਿ ਨਿੱਜੀ ਕੰਪਨੀਆਂ ਉਹਨਾਂ ਵਿੱਚ ਹਾਲੇ ਇੰਨਾ ਨਹੀਂ ਹੈ ਕਿਉਂਕਿ ਉਹਦੇ ਵਿੱਚ ਕੋਈ ਨਾ ਕੋਈ ਏਦਾਂ ਦਾ ਅਫਸਰ ਜਿਹੜਾ ਬੈਠਾ ਹੁੰਦਾ ਹੈ ਜਿਹੜਾ ਇਹਨਾਂ ਦੇ ਖਿਲਾਫ਼ ਹੁੰਦਾ ਪਰ ਸਰਕਾਰੀ ਕੰਮਾਂ ਦੇ ਵਿੱਚ ਤਾਂ ਹਮੇਸ਼ਾ ਭ੍ਰਿਸ਼ਟਾਚਾਰ ਚੱਲਦਾ ਹੀ ਰਹਿੰਦਾ ਉਹ ਤਾਂ ਸ਼ਰੇਆਮ ਚੱਲਦਾ ਹੈ ਠੀਕ ਹੈ ਔਰ ਦੇਖੋ ਉੱਤੇ ਕੋਈ ਐਕਸ਼ਨ ਵੀ ਨਹੀਂ ਲੈ ਸਕਦਾ ਕਿਉਂ ਨਹੀਂ ਲੈ ਸਕਦਾ ਕਿਉਂਕਿ ਅਸੀਂ ਲੋਕ ਖੁਦ ਆਮ ਜਿਹੜੇ ਨਾਗਰਿਕ ਹਨ ਆਪਾਂ ਹੀ ਲੋਕੀ ਕੀ ਕਰਦੇ ਹਾਂ ਭ੍ਰਿਸ਼ਟਾਚਾਰ ਫੈਲਾਉਂਦੇ ਹਾਂ ਠੀਕ ਹੈ ਅਸੀਂ ਖੁਦ ਹੀ ਤਾਂ ਪੈਸੇ ਦਿੰਦੇ ਹਾਂ ਰਾਈਟ ਤੇ ਸਾਡਾ ਜਿਹੜਾ ਕੰਮ ਹੈ ਉਹ ਸੌਖਾ ਹੋ ਜਾਂਦਾ ਸੋ ਆਪਣੀ ਜ਼ਿੰਦਗੀ ਨੂੰ ਸੁਖਾਲਿਆਂ ਕਰਨ ਦੇ ਲਈ ਆਪਾਂ ਖੁਦ ਭ੍ਰਿਸ਼ਟਾਚਾਰ ਦੇ ਵਿੱਚ ਫਸਦੇ ਰਹਿੰਦੇ ਹਾਂ ਠੀਕ ਹੈ ਇਹ ਚਾਰ ਨੇ ਵਿਦਿਅਕ ਮੈਡੀਕਲ ਰਾਜਨੀਤਿਕ ਤੇ ਸਰਕਾਰੀ ਕੰਮ ਇਹਨਾਂ ਨੂੰ ਤੁਸੀਂ ਲੈ ਕੇ ਆਉਣਾ ਹੈ ਹਰ ਖੇਤਰ ਵਿੱਚ ਭ੍ਰਿਸ਼ਟਾਚਾਰ ਦਾ ਬੋਲਬਾਲਾ ਇਹਦੇ ਅੰਡਰ ਠੀਕ ਹੈ ਇਹ ਤੁਹਾਡਾ ਪੁਆਇੰਟ ਇੱਕ ਵੱਡਾ ਸਾਰਾ ਡਿਸਕਸ ਹੋ ਜਾਏਗਾ ਅਗਰ ਤੁਹਾਨੂੰ ਇਹਦੇ ਵਿੱਚ ਕੋਈ ਨਾ ਕੋਈ ਕੋਟੇਸ਼ਨ ਮਿਲੇਗੀ ਅਗਰ ਤੁਸੀਂ ਖੁਦ ਐਡ ਕਰਨਾ ਚਾਹੋਗੇ ਤੇ ਤੁਸੀਂ ਕਰ ਸਕਦੇ ਹੋ ਠੀਕ ਹੈ ਨੈਕਸਟ ਪੁਆਇੰਟ ਲਿਖੋ ਬੇਟਾ ਇਹਨੂੰ ਵੀ ਐਡ ਕਰ ਲਓ ਇਹ ਵੀ ਤੁਹਾਡੀ ਬੁੱਕ ਵਿੱਚ ਨਹੀਂ ਹੈ ਕਿਉਂਕਿ ਸਿਰਫ ਉਸ ਤੋਂ ਬਾਅਦ ਤੁਹਾਡੀ ਬੁੱਕ ਵਿੱਚ ਸਿੱਟਾ ਹੀ ਹੈ ਠੀਕ ਹੈ ਨੈਕਸਟ ਪੁਆਇੰਟ ਲਿਖ ਲਓ ਭ੍ਰਿਸ਼ਟਾਚਾਰ ਦੇ ਤਰੀਕੇ ਭ੍ਰਿਸ਼ਟਾਚਾਰ ਦੇ ਤਰੀਕੇ ਹੁਣ ਭ੍ਰਿਸ਼ਟਾਚਾਰ ਤਾਂ ਹੋ ਰਿਹਾ ਹੈ ਕਿਹੜੇ ਕਿਹੜੇ ਤਰੀਕਿਆਂ ਦੇ ਨਾਲ ਹੁੰਦਾ ਇਹ ਠੀਕ ਹੈ ਕਿਹੜੇ ਕਿਹੜੇ ਤਰੀਕਿਆਂ ਨਾਲ ਹੁੰਦਾ ਨਾਈਨਥ ਵੀ ਭ੍ਰਿਸ਼ਟਾਚਾਰ ਕਾਫੀ ਸਾਰੇ ਇਹਦੇ ਤਰੀਕੇ ਹੋ ਸਕਦੇ ਨੇ ਠੀਕ ਹੈ ਆਰਥਿਕ ਤਰੀਕਾ ਹੋ ਸਕਦਾ ਹੈ ਫਾਈਨੈਂਸ਼ਲੀ ਆਪਾਂ ਪੈਸੇ ਦੇ ਕੇ ਆਪਾਂ ਭ੍ਰਿਸ਼ਟਾਚਾਰ ਨੂੰ ਫੈਲਾਉਂਦੇ ਹਾਂ ਠੀਕ ਹੈ ਹੋਰ ਪ੍ਰਸ਼ਾਸਕੀ ਤਰੀਕਾ ਹੋ ਸਕਦਾ ਹੈ ਇਹਨਾਂ ਨੂੰ ਆਪਾਂ ਜਸਟ ਨਾ ਇਹਨਾਂ ਨੂੰ 4-5 ਲਾਈਨਾਂ ਵਿੱਚ ਤੁਸੀਂ ਐਕਸਪਲੇਨ ਕਰ ਦੇਣਾ ਇਹਦੇ ਅੰਡਰ ਆਪਾਂ ਪੁਆਇੰਟ ਲਿਖਨੇ ਜਸਟ ਮੈਂ ਤੁਹਾਨੂੰ ਹਿੰਟਸ ਦੱਸ ਰਹੀ ਹਾਂ ਉਹਨਾਂ ਨੂੰ ਤੁਸੀਂ ਇਲੈਬੋਰੇਟ ਕਰੀ ਜਾਓ ਤਰੀਕੇ ਕਿਹੜੇ ਹੋ ਸਕਦੇ ਨੇ ਆਰਥਿਕ ਫਾਈਨੈਂਸ਼ਲੀ ਤੁਸੀਂ ਕਿਸੇ ਨੂੰ ਪੈਸੇ ਦਿੱਤੇ ਪੈਸੇ ਦੇ ਕੇ ਆਪਣਾ ਕੰਮ ਕਰਾ ਲਿਆ ਸੋ ਉਸ ਤਰੀਕੇ ਦੇ ਨਾਲ ਆਪਾਂ ਭ੍ਰਿਸ਼ਟਾਚਾਰ ਫੈਲਾ ਸਕਦੇ ਹਾਂ ਠੀਕ ਹੈ ਫਿਰ ਪ੍ਰਸ਼ਾਸਕੀ ਤਰੀਕਾ ਹੋ ਸਕਦਾ ਹੈ ਪ੍ਰਸ਼ਾਸਕੀ ਤਰੀਕਾ ਕਿੱਦਾਂ ਕਿ ਕਈ ਵਾਰੀ ਹੁੰਦਾ ਹੈ ਕਿ ਇੱਕ ਵੱਡਾ ਸ਼ਾਸਕ ਹੁੰਦਾ ਆ ਠੀਕ ਹੈ ਜਿਹੜਾ ਉੱਚ ਅਧਿਕਾਰੀ ਕੀ ਕਰਦਾ ਹੈ ਕਈ ਵਾਰੀ ਆਪਣਾ ਜਿਹੜਾ ਕੰਮ ਹੈ ਠੀਕ ਹੈ ਉਹ ਉਹਨੇ ਮੰਨ ਲਓ ਕਿ ਆਪਣੀ ਪੋਸਟ ਨਾਲ ਰਿਲੇਟਡ ਕੋਈ ਕੰਮ ਕਰਵਾਉਣਾ ਹੈ ਠੀਕ ਹੈ ਮੰਨ ਲਓ ਉਹਨੇ ਕੋਈ ਇੱਕ ਸੁਪੋਜ ਕਲਰਕ ਹੈ ਠੀਕ ਹੈ ਉਹਨੇ ਅੱਗੋਂ ਦੀ ਵੱਡੀ ਪੋਸਟ ਤੇ ਜਾਣਾ ਆ ਉਹ ਕੀ ਕਰਦਾ ਆ ਭ੍ਰਿਸ਼ਟਾਚਾਰੀ ਤਾਂ ਫੈਲਾਉਂਦਾ ਆਪਣੇ ਤੋਂ ਜਿਹੜੇ ਵੱਡੇ ਅਫਸਰ ਨੂੰ ਪੈਸੇ ਦੇ ਦਿੰਦਾ ਆ ਸੋ ਇਹ ਕੰਮ ਪ੍ਰਸ਼ਾਸਕੀ ਲੈਵਲ ਤੇ ਵੀ ਹੁੰਦਾ ਪਰ ਹਮੇਸ਼ਾ ਇਹਦੇ ਵਿੱਚ ਆਰਥਿਕ ਪੁਆਇੰਟ ਜ਼ਿਆਦਾ ਮਾਇਨੇ ਰੱਖੇਗਾ ਠੀਕ ਹੈ ਸੋ ਇਸ ਤਰ੍ਹਾਂ ਨਾਲ ਜਿਹੜਾ ਪ੍ਰਸ਼ਾਸਕ ਭ੍ਰਿਸ਼ਟਾਚਾਰ ਹੈ ਉਹ ਫੈਲਦਾ ਹੈ ਆਪਣੇ ਕਈ ਵਾਰੀ ਨਿੱਜੀ ਸਵਾਰਥ ਲਈ ਹਨਾ ਅਸੀਂ ਕੀ ਕਰਦੇ ਹਾਂ ਪੈਸੇ ਦੇ ਦਿੰਦੇ ਹਾਂ ਤੇ ਅਸੀਂ ਵੱਡੀ ਪੋਸਟ ਤੇ ਸਾਨੂੰ ਜਿਹੜੀ ਹੈ ਸਾਡੇ ਨੌਕਰੀ ਦੇ ਵਿੱਚ ਤਰੱਕੀ ਹੋ ਜਾਂਦੀ ਹੈ ਠੀਕ ਹੈ ਸੋ ਕਈ ਵਾਰੀ ਆਪਾਂ ਕੀ ਕਰਦੇ ਹਾਂ ਕਾਨੂੰਨ ਨੂੰ ਲਾਗੂ ਕਰਵਾਉਣ ਦੇ ਲਈ ਕਈ ਵਾਰੀ ਆਪਾਂ ਕਹਿੰਦੇ ਨਾ ਕਿ ਸਾਨੂੰ ਇਹ ਨਿਆਂ ਚਾਹੀਦਾ ਹੈ ਠੀਕ ਹੈ ਜੁਡੀਸ਼ਰੀ ਨਿਆਇਕ ਦੇ ਵਿੱਚ ਨਿਆਂ ਦੇ ਵਿੱਚ ਕੀ ਹੁੰਦਾ ਹੈ ਕਿ ਅਸੀਂ ਕੀ ਕਰਦੇ ਹਾਂ ਕਈ ਸਾਡੇ ਇੱਦਾਂ ਦੇ ਕੰਮ ਹੁੰਦੇ ਨੇ ਕਈ ਕੇਸ ਸਾਡਾ ਇੱਦਾਂ ਦਾ ਲੱਗਾ ਹੁੰਦਾ ਹੈ ਜਿਹੜਾ ਕਿ ਬਹੁਤ ਲੰਬੇ ਸਮੇਂ ਤੋਂ ਤੁਰ ਰਿਹਾ ਹੁੰਦਾ ਕਿਉਂਕਿ ਮੋਸਟਲੀ ਇੰਡੀਆ ਦੇ ਵਿੱਚ ਕੀ ਹੁੰਦਾ ਆ ਕੇਸਿਸ ਜਿਹੜੇ ਨੇ ਉਹਨਾਂ ਦੀ ਸੁਣਵਾਈ ਨਹੀਂ ਹੋ ਸਕਦੀ ਠੀਕ ਹੈ ਕਈ ਇੱਦਾਂ ਦੀਆਂ ਹੁਣ ਜੋਬਸ ਨਿਕਲਦੀਆਂ ਨੇ ਠੀਕ ਹੈ ਗਵਰਨਮੈਂਟ ਜੋਬਸ ਕਾਫੀ ਨਿਕਲਦੀਆਂ ਨੇ ਹੁਣ ਵੀ ਨਿਕਲੀਆਂ ਹੋਈਆਂ ਨੇ ਉਹਦੇ ਵਿੱਚ ਕੀ ਹੁੰਦਾ ਆ ਪ੍ਰੋਪਰ ਤੁਸੀਂ ਰੂਲਸ ਰੈਗੂਲੇਸ਼ਨ ਪਾਸ ਕਰ ਦਿੱਤੇ ਠੀਕ ਹੈ ਇਗਜ਼ਾਮ ਹੋ ਗਿਆ ਬਟ ਉਹਦੇ ਤੋਂ ਬਾਅਦ ਵਿੱਚ ਰਿਟ ਲੱਗ ਜਾਂਦੀ ਆ ਰਿਟ ਹਾਈ ਕੋਰਟ ਵਿੱਚ ਲੱਗ ਸਕਦੀ ਹੈ ਸੁਪਰੀਮ ਕੋਰਟ ਵਿੱਚ ਲੱਗ ਸਕਦੀ ਹੈ ਠੀਕ ਹੈ ਹਾਈ ਕੋਰਟ ਵਿੱਚ ਮੰਨ ਲਓ ਰਿਟ ਲੱਗ ਗਈ ਰਿਟ ਮਤਲਬ ਥੋੜੀ ਦੇਰ ਲਈ ਉਹ ਜਿਹੜਾ ਫੈਸਲਾ ਹੈ ਉਹ ਰੋਕ ਦਿੱਤਾ ਜਾਂਦਾ ਹੈ ਠੀਕ ਹੈ ਕੋਈ ਨਾ ਕੋਈ ਪਰਸਨ ਰਿਟ ਕਿਉਂਕਿ ਹਰ ਇੱਕ ਸਾਨੂੰ ਇੱਦਾਂ ਦੇ ਸਾਨੂੰ ਰਾਈਟਸ ਮਿਲੇ ਹੋਏ ਨੇ ਕਿ ਆਪਾਂ ਕਿਸੇ ਵੀ ਅਗਰ ਸਾਨੂੰ ਲੱਗਦਾ ਹੈ ਕਿ ਕੋਈ ਕਾਨੂੰਨ ਸਾਡੇ ਵਿਰੁੱਧ ਹੈ ਤਾਂ ਆਪਾਂ ਰਿਟ ਲਗਾ ਸਕਦੇ ਹਾਂ ਠੀਕ ਹੈ ਅਗਰ ਕਿਸੇ ਇੱਕ ਪਰਸਨ ਨੇ ਵੀ ਰਿਟ ਲਗਾਤੀ ਤਾਂ ਉਹ ਜਿਹੜਾ ਕੇਸ ਹੈ ਉਹ ਰੁਕ ਜਾਂਦਾ ਅੱਗੋਂ ਉਹ ਸੁਣਵਾਈ ਨਹੀਂ ਹੁੰਦੀ ਫਿਰ ਕਈ ਵਾਰੀ ਆਪਾਂ ਕੀ ਕਰਦੇ ਹਾਂ ਪੈਸੇ ਦੇ ਕੇ ਆਪਾਂ ਕੇਸ ਨੂੰ ਸੋਲਵ ਕਰ ਲੈਂਦੇ ਠੀਕ ਹੈ ਸੋ ਨਿਆਂ ਦੇ ਵਿੱਚ ਵੀ ਨਿਆਂਇਕ ਪ੍ਰਬੰਧ ਇਹ ਵੀ ਇੱਕ ਤਰੀਕਾ ਹੈ ਭ੍ਰਿਸ਼ਟਾਚਾਰ ਨੂੰ ਵਧਾਉਣ ਦਾ ਠੀਕ ਹੈ ਸੋ ਤੁਸੀਂ ਇਹਨਾਂ ਤਿੰਨਾਂ ਪੁਆਇੰਟਸ ਨੂੰ ਡਿਸਕਸ ਕਰ ਸਕਦੇ ਹੋ ਦੋ ਦੋ ਲਾਈਨਾਂ ਦੇ ਵਿੱਚ ਕਲੀਅਰ ਹੈ ਇਹ ਵਾਲਾ ਪੁਆਇੰਟ
अगर किसी नूं ए वाले पॉइंट विच कोई भी डाउट है तो मैनूं पूछ लो कि भ्रिष्टाचार यस रमनीक मैम आर्थिक वाला पॉइंट दोबारा समझा दो। आर्थिक बेटा ऐसा है कि कई बार तुसी की करदे हो पैसे दे दंदे हो है ना तुसी मान लो कि तुसी अपना कोई काम करवाना हुंदा है ये सारे पॉइंट्स इहदे नाल ही रिलेटेड ने अगर तुसी नहीं ये वाला पॉइंट लिखना चाहते हो तुसी ना लिखो ठीक है। आर्थिक दे विच ऐसा है कि तुसी कई बार कोई वड्डा काम करवाना हुंदा है तो तुसी पैसे दे के वह वाला काम करवा लेंदे हो ठीक है ओहदे नाल भ्रिष्टाचार वधदा है। तरीका ही है ना एक तरह का कि ओहदे तरीके ने किदां किदां दे वेस लोकी कढ़दे ने ठीक है। फिर प्रशासकी तरीका के कई बार आपां उच्च पदवी ते जाना हुंदा है उच्ची पोस्ट ते ठीक है ओहदे नाल की हुंदा है पहला जिहड़ी छोटी पोस्ट ते छोटी पदवी ते हुंदा है वह उच्ची पदवी वाले नूं बहुत पैसे दे दिंदा है ताकि उहनूं उच्ची पदवी मिल सके ठीक है। फिर न्यायिक प्रबंध कई बार साडा जिहड़ा कोर्ट विच या कचहरियां दे विच कोई इदां दा केस जिहड़ा साडा हले तक लटकिया हुंदा है फैसला नहीं आंदा ते आपां इदां दे भ्रिष्टाचार दे तरीके अपनांदे हां कि जिहदे नाल साडा केस जिहड़ा है ओह जल्दी तों जल्दी सॉल्व हो जावे। इन्हां सारिआं तरीकिआं दे नाल वी भ्रिष्टाचार फैल रिहा है ठीक है। नैक्सट पॉइंट लिखो बेटा कारण भ्रिष्टाचार वधण दे कारण हुण किहड़े किहड़े कारण हो सकदे ने तुहाडे अकॉर्डिंगली भ्रिष्टाचार वध क्यों रहा है रीजनस की ने इहदे पिछे फिर यही जिहड़े कारण ने ओह सिट्टा विच कन्वर्ट हो जाणगे ठीक है कि भ्रिष्टाचार नूं रोकिया किवें जा सकता है राइट। ये सेकंड लास्ट पॉइंट है उस तों लास्ट पॉइंट है सिट्टा एनीवन इहदे विच भी एक कोटेशन आ रही है दिया मैम वधदी महंगाई वेरी गुड ओके होर आमदन बहुत घट है ते अपना घर चलाउन विच मुश्किल आउंदी है ते एक गलत काम गलत राह ते तुर पैंदे हन वेरी गुड ठीक है गुड ठीक है बेटा। सो ए भी तुम इन्हों अलग अलग पॉइंट्स ना लिखो जिस तरह ये वाला तुम्हें मैं दिता है सिर्फ पैरे के हर एक पॉइंट मैं दो तीन पॉइंट लिखा दिनी हाँ तुम उस पॉइंट न पैरे के इलैबोरेट करते जाओ ठीक है। सुपोज महंगाई हूँ जिस तरह दिया ने कहा देखो बेटा ये महंगाई के भ्रिष्टाचार का आया से ना कारण भी मैं थोड़ा एक पॉइंट लिखवाया से ना भ्रिष्टाचार की जाई है कुछ होर नहीं महंगाई है तुसी ओ वाली कोटेशन भी एदे विच लिख सकते हो ठीक है। सो एक ता हो गया महंगाई रमी मैम बेरोजगारी ओके गुड बेरोजगारी किद्दा बेरोजगारी भ्रिष्टाचार दा किवें कारण है रमी सोचो ओके ठीक है। महंगाई बेरोजगारी का तुम इदा लिख सकते हो कि कई बार सानू रुजगार नहीं मिलता चंगी तरह नाल ते असी की करते हाँ सानू सूटेबल रुजगार नहीं मिलता जिहड़ा साडे पढ़े लिखे कई बार व्यक्ति होंगे ने तुसी इन्हां नूं एदां कोरिलेट करोगे ठीक है। कई बार पढ़े लिखे व्यक्ति होंगे ने उन्हां नूं योग नौकरी नहीं मिलती फिर वह की करते हैं वह गलत कामों में पै जाते हैं वह कई बार एवं छोटे मोटे एजेंट का काम करते हैं ठीक है। वह तो जिते कोर्ट कचहरियों में अपना टेबल ला के नहीं बैठे होंगे कई बार ठीक है। उन्होंने की होंगे है हर किसी ने अपना काम तो कढ़वाना ही होंगे है पैसे दिते चलो ये वाला काम कर लिया पर जिनी उन्होंने विद्या हासिल की होंगी अकॉर्डिंगली उन्होंने नौकरी नहीं मिलती ठीक है। ये भी रीजन लिख सकते हो और की है आम नागरिक असी खुद भी तो कारण हाँ ना आम नागरिक भी जिम्मेदार है ठीक है। आम नागरिक कितना जिम्मेदार है असी कोई भी काम कढ़वाना होंदा है कोई भी सरकारी काम कढ़वाना होंदा है तो असी हमेशा भ्रिष्टाचार फैलांदे हाँ सानू अपना हर एक काम सौखा करना होंदा है तो इसलिए भ्रिष्टाचार जिहड़ा है वह वधदा रहिंदा है। होर किहड़ा कारण हो सकता है भ्रिष्ट मंत्री ठीक है। कई बार होंदा है कि जिहड़े मंत्री होंदे ने वह भ्रिष्ट होंदे ने कोई कुर्सी लैण लई सत्ता बचाउण लई वह भ्रिष्टाचार फैलाउंदे ने यह भी एक कारण है ठीक है। या कानून सही नहीं है जिहड़ा साडे देश का कानून है यह सब तो वड्डा पॉइंट
ਸਾਡੇ ਦੇਸ਼ ਦਾ ਜਿਹੜਾ ਕਾਨੂੰਨ ਹੈ ਉਹ ਸਹੀ ਨਹੀਂ ਹੈ, ਇਹ ਵੀ ਇੱਕ ਕਾਰਨ ਹੈ ਭ੍ਰਿਸ਼ਟਾਚਾਰ ਫੈਲਣ ਦਾ। ਠੀਕ ਹੈ, ਮੰਤਰੀ ਜਿਹੜੇ ਨੇ ਉਹ ਕਾਨੂੰਨ ਪਾਸ ਨਹੀਂ ਕਰ ਸਕਦੇ ਕਿਉਂਕਿ ਉਹ ਖੁਦ ਭ੍ਰਿਸ਼ਟਾਚਾਰੀ ਹੁੰਦੇ ਨੇ, ਇਸ ਲਈ ਭ੍ਰਿਸ਼ਟਾਚਾਰ ਜਿਹੜਾ ਹੈ ਉਹ ਵੱਧਦਾ ਹੈ। ਸੋ ਇਹਨਾਂ 3-4 ਪੁਆਇੰਟਸ ਨੂੰ ਤੁਸੀਂ ਇਲੈਬੋਰੇਟ ਕਰ ਸਕਦੇ ਹੋ ਕਾਰਨ ਦੇ ਵਿੱਚ, ਠੀਕ ਹੈ, ਕਿ ਇਹਨਾਂ ਕਾਰਨਾਂ ਕਰਕੇ ਭ੍ਰਿਸ਼ਟਾਚਾਰ ਫੈਲ ਰਿਹਾ ਹੈ। ਇਹਦੇ ਵਿੱਚ ਇੱਕ ਕੋਟੇਸ਼ਨ ਹੈ ਬੇਟਾ, ਇਹ ਤੁਸੀਂ ਚਾਹੋ ਤਾਂ ਹਰ ਇੱਕ ਐਸੇ ਦੇ ਵਿੱਚ, ਚਾਹੇ ਉਹ ਮਹਿੰਗਾਈ ਹੈ, ਠੀਕ ਹੈ, ਭ੍ਰਿਸ਼ਟਾਚਾਰ ਹੈ, ਬੇਰੁਜ਼ਗਾਰੀ ਹੈ, ਤੁਸੀਂ ਉਹਦੇ ਵਿੱਚ ਲਿਖ ਸਕਦੇ ਹੋ, ਕਾਰਨ ਦੇ ਵਿੱਚ ਹੀ ਐਡ ਕਰਨੀ ਹੈ। ਠੀਕ ਹੈ, ਇਹਦੇ ਵਿੱਚ ਹੀ ਇਹ ਵਾਲੀ ਕੋਟੇਸ਼ਨ ਆਏਗੀ, ਲਿਖ ਲਓ, ਸਾਡਿਆਂ ਨੇ ਸਾਨੂੰ ਤੋੜ ਕੇ ਰੱਖ ਦਿੱਤਾ, ਸਾਡਿਆਂ ਨੇ ਸਾਨੂੰ ਤੋੜ ਕੇ ਰੱਖ ਦਿੱਤਾ, ਭਾਰਤ ਦੇ ਹਾਲਾਤਾਂ ਨੂੰ ਥੋੜੀ ਸਪੀਡ ਪਕੜ ਲਓ ਬੇਟਾ, ਠੀਕ ਹੈ, ਸਾਡਿਆਂ ਨੇ ਹੀ ਸਾਨੂੰ ਤੋੜ ਕੇ ਰੱਖ ਦਿੱਤਾ, ਭਾਰਤ ਦੇ ਹਾਲਾਤਾਂ ਨੂੰ ਗਰੀਬੀ ਬੇਰੁਜ਼ਗਾਰੀ ਭਾਰਤ ਦੇ ਹਾਲਾਤਾਂ ਨੂੰ ਗਰੀਬੀ ਬੇਰੁਜ਼ਗਾਰੀ ਭ੍ਰਿਸ਼ਟਾਚਾਰ ਤੇ ਮਹਿੰਗਾਈ ਨੇ, ਠੀਕ ਹੈ, ਭਾਰਤ ਦੇ ਹਾਲਾਤਾਂ ਨੂੰ ਗਰੀਬੀ ਬੇਰੁਜ਼ਗਾਰੀ ਭ੍ਰਿਸ਼ਟਾਚਾਰ ਤੇ ਮਹਿੰਗਾਈ ਨੇ ਝੰਜੋੜ ਕੇ ਰੱਖ ਦਿੱਤਾ। ਇਹ ਵੀ ਕਾਮਨ ਹੈ, ਤੁਸੀਂ ਲਿਖ ਸਕਦੇ ਹੋ, ਕੋਈ ਵੀ ਐਸੇ ਆ ਜਾਵੇ ਤਾਂ ਝੰਜੋੜ ਕੇ ਰੱਖ ਦਿੱਤਾ। ਠੀਕ ਹੈ, ਦੈਨ ਲਾਸਟ ਪੁਆਇੰਟ ਸਿੱਟਾ, ਜਿੰਨੇ ਵੀ ਆਪਾਂ ਕਾਰਨ ਡਿਸਕਸ ਕੀਤੇ ਨੇ ਉਹਨਾਂ ਸਾਰਿਆਂ ਦਾ ਸੋਲਿਊਸ਼ਨ ਕੀ ਹੋਏਗਾ, ਸਿੱਟਾ। ਠੀਕ ਹੈ, ਸੋ ਸਿੱਟਾ ਵਿੱਚ ਤੁਸੀਂ ਐਂਡ ਤੇ ਇੱਕ ਹੋਰ ਕੋਟੇਸ਼ਨ ਲਿਖ ਸਕਦੇ ਹੋ, ਜੇ ਚਾਹੁੰਦੇ ਹੋ ਦੇਸ਼ ਦਾ ਵਿਕਾਸ, ਠੀਕ ਹੈ, ਭ੍ਰਿਸ਼ਟਾਚਾਰ ਦਾ ਕਰੋ ਨਾਸ, ਠੀਕ ਹੈ, ਕੋਈ ਵੀ ਤੁਸੀਂ ਕੋਟੇਸ਼ਨ ਲਿਖ ਸਕਦੇ ਹੋ, ਜਾਂ ਜਿਹੜੀ ਆਪਾਂ ਸਟਾਰਟਿੰਗ 'ਚ ਲਿਖੀ ਸੀਗੀ, ਭ੍ਰਿਸ਼ਟਾਚਾਰ ਨੂੰ ਹਟਾਓ, ਦੇਸ਼ ਨੂੰ ਬਚਾਓ। ਠੀਕ ਹੈ, ਮੈਂ ਲਿਖ ਦਿੰਦੀ ਹਾਂ ਇੱਥੇ, ਤੁਸੀਂ ਨੋਟ ਕਰ ਲਓ, ਜੇ ਚਾਹੁੰਦੇ ਹੋ ਦੇਸ਼ ਦਾ ਵਿਕਾਸ ਤਾਂ ਕਰੋ ਭ੍ਰਿਸ਼ਟਾਚਾਰ ਦਾ ਨਾਸ। ਠੀਕ ਹੈ, ਓਕੇ, ਕਾਫੀ ਸਾਰੀਆਂ ਕੋਟੇਸ਼ਨਸ ਹੋ ਗਈਆਂ। ਠੀਕ ਹੈ, ਤੁਹਾਡੀ ਇੱਛਾ ਹੈ ਕਿ ਤੁਸੀਂ ਕਿੰਨੀਆਂ ਕੋਟੇਸ਼ਨਸ ਦੇਣਾ ਚਾਹੁੰਦੇ ਹੋ, ਕਲੀਅਰ ਬੇਟਾ। ਸੋ ਇਹ ਸਾਰਾ ਤੁਸੀਂ ਆਪਣੀ ਫੇਅਰ ਕਾਪੀ ਤੇ ਕਰਨਾ ਹੈ, ਰਾਈਟ, ਪੁਆਇੰਟਸ, ਸਿਰਫ ਪੁਆਇੰਟਸ ਲਿਖਣੇ ਨੇ, ਕੋਟੇਸ਼ਨ ਅਗਰ ਆ ਰਹੀ ਹੈ ਉਹਦੇ ਵਿੱਚ ਤਾਂ ਤੁਸੀਂ ਕੋਟੇਸ਼ਨ ਲਿਖਣੀ ਹੈ। ਠੀਕ ਹੈ, ਬਾਕੀ ਭੂਮਿਕਾ ਅਤੇ ਸਿੱਟਾ ਤਾਂ ਤੁਸੀਂ ਪੂਰਾ ਹੀ ਲਿਖਣਾ ਹੈ। ਹੋ ਗਿਆ ਇਹ ਵਾਲਾ, ਕੋਟੇਸ਼ਨਸ ਹੋ ਗਈਆਂ ਦੋਨੋਂ। ਠੀਕ ਹੈ, ਤੇ ਕੱਲ ਆਪਾਂ ਕਰਾਂਗੇ, ਸਟੋਰੀ ਹੈ ਸਾਡੀ ਬੱਸ ਕੰਡਕਟਰ।